जगमोहन सिंह पट्टी एडवोकेट यूट्यूब चैनल ते दास अज तुहाडे लई बड़ा उदास हो के अपने दिल की गल कहन आया। किसानां दी आमदन वधी या नहीं वधी, किनूं फायदा होया या किनूं नुकसान होया, ये गल्लां तुहाडे नाल करनियां अज बहुत जरूरी ने। आम लोगों की जेब के उत्ते फर्क पिया, आम लोगों की जेब के उत्ते फर्क जिहड़ा पिया वो किसानां तक नहीं पहुँचा, किसानां दे फायदे तक नहीं पहुँचा। ये गल्लां छोटियां छोटियां करनियां तुहाडे लई बहुत जरूरी ने। अज जे मैं ये कहां पगड़ी संभाल जट्टा जिहड़ा गाना किसे वेले आज़ादी तो पहले प्रचलित होया सी, वह अज भी उन्नी ताकत नाल ते उन्ने ही वजन नाल मौजूद है। अज दी गल सुन लो, ताजी ताजी गल है, अजे घंटे दो घंटे पहलों दी गल है। मैं ते मेरा एक दोस्त अज असी दोवें जने 17 सेक्टर चंडीगढ़ दे विच थोड़ी जी कोई गलबात कर रहे सीगे, कोई असी कम करने सीगे छोटे छोटे, ते उन्हां कम्मां दे विच्चों असी तुरदियां फिरदियां ये महसूस किया कि इस वेले 3 बजे दा वक्त हो रहा है ते कुछ खा लिया जाए। इंडियन काफ़ी हाउस विच लाइनां लगियां होईयां सन, ते होर तां होर जिस भी असी खान वाली जगह वल गए, भावें वह सिंधी स्वीट सी ते भावें वह सागर रत्ना सी जां कोई भी होर जगह सी, उत्थे तकरीबन वेटिंग चल रही सी। आम आदमी मिडल क्लास जिन्हों असी कहने वो आए हुए सन, उत्थे शॉपिंग भी कर रहे सन कुछ लोग, कुछ विंडो शॉपिंग कर रहे सन, और कुछ जिहड़े सज्जन मित्र सन वो इस हिसाब नाल विचर रहे सन कि असी की चीज़ प्लैन करिए या की ना करिए। बच्चे भी उत्थे बड़े आए हुए सन, धियां भी सन, पुत्र भी आए हुए सन, साढ़े बजुर्ग माँ बाप भी कई जगह पर वेखन नूं मिले। और जे ये कहा जाए कि रौनकां 17 सैक्टर दियां जिहड़ियां चंडीगढ़ दियां मन्नियां जांदियां सन, किसे वेले विच वो लगदा सीगा कि ये जिहड़ी अज जो नवीं चीज़ चली है उहदे विच जिहड़ा ये प्रचलन है रौनकां दा, उहदे विच्चों लोग निकल के अपने डिप्रैशन नूं दूर करन लई, हैलो हाए करन लई, और जिहड़ी भी जो भी प्रथा परंपरा चलती सी चंडीगढ़ की उहनूं सुरजीत करन दा एक हीला वसीला कर रहे हैं। असी ये सोचिया 3 बज गए ने, कुछ लाइट जां रिफ्रेशमेंट लै लईए। असी एक शॉप ते जाके चाह पीती, वो चाह जिहड़ी सीगी 20 रुपए का एक कप सी, जिहड़ा किसे जमाने विच 2 रुपए का मिलता हुंदा सी। तुहानूं मिडल क्लास के सिर ते उत्ते ही चंडीगढ़ चलदा, छोटियां छोटियां मिडल क्लास दियां जिहड़ियां कदरां कीमतां ने उहनां दे हिसाब नाल बाज़ार चलदा। और तुहानूं एक चीज़ होर दसदियां, जिहड़े छोटे कित्यां वाले लोग ने उत्थे बैठे सी, कोई किसी तरह की शकरकंदी वेच रहा सी उबाल के या कोलियां उत्ते भुन के या किसी तरह, गल अज इहो ही करन लगा कि जिहड़ी शकरकंदी किसान मेहनत करके अपने खेतां विच उगांदा है, वो किसान दी शकरकंदी दी जिहड़ी है, जे ये गल कीती जाए तो मेरा ख्याल है कि 56 इंच सीमन तक पहुँची है, और 56 इंच सीना जे इस गल वल कदर करे तो जिहड़ी शकरकंदी जिहड़ी असी खरीदी सीगी वो 50 रुपए की प्लेट सी, किन्नी सी 150 ग्राम की, और जबकि शकरकंदी किसान तो 15 या 20 रुपए किलो के हिसाब नाल आड़त विच खरीद ली जाती है, और उहदी जिहड़ी है 70 रुपए उस बीबा दे कहन दे मुताबिक कि असी 70 रुपए दी किलो दे हिसाब नाल शकरकंदी मंडी विच्चों चुकी है। झूठ है या सच है इस गल दा नहीं पता। ते ओ किलो शकरकंदी जिहड़ी है 50 रुपए दे हिसाब नाल 150 ग्राम हर जिहड़ा भी आ रहा सी ग्राहक उहदा उहनूं ओह दे रहे सन। एक उहदा बीबा दा नाल सहायक सीगा, ते एक वह बीबा आप सीगी, शकरकंदी कोलियां ते भुन्नी जा रही सी सैक्टर 17 दे विच, जिथे कि इलीगल जिहड़े ने वेंडर्स जिहड़े ने वो इस कार्रवाई नूं कर रहे सन। ते मैं उहनां नूं कुदरती तौर ते ये सवाल पूछ लिया कि मैं क्या बीबा जी ये शकरकंदी किन्ने दी लियांदे हो तुसीं, कहिंदे जी 70 रुपए की। मैं क्या तुसीं सानूं 150 रुपए की दित्ती है, इस हिसाब नाल तुसीं 350 रुपया किलो पिछे प्रॉफिट लै रहे हो,
ਅਤੇ ਇਹ ਕੀ ਹੈ ਅਤੇ ਕਿਸ ਤਰ੍ਹਾਂ ਦਾ, 100 ਨਹੀਂ 200 ਨਹੀਂ, ਤੁਸੀਂ 70 ਰੁਪਏ ਦੇ ਹਿਸਾਬ ਨਾਲ 280 ਰੁਪਏ ਦਾ ਪ੍ਰੋਫਿਟ ਲੈ ਰਹੇ ਹੋ। ਤਾਂ ਉਸ ਬੀਬਾ ਨੇ ਹੱਸ ਕੇ ਕਿਹਾ, ਕਹਿੰਦੀ ਜੀ ਅਸੀਂ ਸਵੇਰੇ ਜਾਂਦੇ ਹਾਂ ਮੰਡੀ 'ਚ, ਉੱਥੋਂ ਲਿਆਉਂਦੇ ਹਾਂ ਸ਼ਕਰਕੰਦੀ, ਅਤੇ ਫਿਰ ਅਸੀਂ ਇੱਥੇ ਆ ਕੇ ਦਿਹਾੜੀ ਕਰਦੇ ਹਾਂ। ਦਿਹਾੜੀਦਾਰ ਮਜ਼ਦੂਰ ਜਿਹੜਾ, ਦੇਖੋ ਸਾਨੂੰ 5 ਜਾਂ 7 ਮਿੰਟ ਲੱਗੇ ਹੋਣਗੇ ਉਹ ਸ਼ਕਰਕੰਦੀ ਨੂੰ ਲੈ ਕੇ ਖਾਣ ਦੇ ਵਿੱਚ, ਅਤੇ ਉਸ ਦੌਰਾਨ ਉਸ ਬੀਬਾ ਨੇ 15 ਜਿਹੜੇ ਸੀਗੇ ਜੋ ਵੀ ਪਲੇਟਾਂ ਸੀਗੀਆਂ ਸ਼ਕਰਕੰਦੀ ਦੀਆਂ ਉਹ ਵੇਚ ਦਿੱਤੀਆਂ ਸਨ। ਇਸ ਦਾ ਮਤਲਬ ਇਹ ਹੈ 2 ਕਿਲੋ ਤੋਂ ਉੱਤੇ ਸ਼ਕਰਕੰਦੀ ਉਹਨੇ ਵੇਚ ਦਿੱਤੀ ਸੀ, ਅਤੇ 700 ਤੋਂ 1000 ਰੁਪਇਆ ਉਹਨੇ ਮੇਰੇ ਸਾਹਮਣੇ ਜੇਬ ਦੇ ਵਿੱਚ ਪਾ ਲਿਆ ਸੀ। ਮੈਂ ਉਹਨੂੰ ਪੁੱਛਿਆ, ਬੀਬਾ ਇੰਨੇ ਪੈਸੇ ਤਾਂ ਕਿਸਾਨ ਨੂੰ ਨਹੀਂ ਜਾਂਦੇ ਜਿਹੜਾ ਬੀਜਦਾ, ਅਤੇ ਤੁਹਾਨੂੰ ਕਿੱਦਾਂ ਜਾਂਦੇ ਆ? ਕਹਿੰਦੇ ਜੀ ਅਸੀਂ ਸਵੇਰੇ ਉੱਠਦੇ ਹਾਂ 4 ਵਜੇ ਮੰਡੀ ਜਾਂਦੇ ਹਾਂ, ਅਤੇ ਫਿਰ ਸਾਰਾ ਦਿਨ ਇੱਥੇ ਕੰਮ ਕਰਦੇ ਹਾਂ। ਅਤੇ ਉਹ ਕਿਸਾਨ ਜਿਹੜਾ ਰਾਤ ਨੂੰ ਆਪਣੀ ਫਸਲ ਨੂੰ ਪਾਣੀ ਲਾਉਂਦਾ, ਜਿਹੜਾ ਰਾਤ ਨੂੰ ਆਪਣੀ ਫਸਲ ਦੀ ਨਿਗਰਾਨੀ ਕਰਦਾ, ਜਿਹੜਾ ਉਸ ਨੂੰ ਪਾਲਣ ਪੋਸ਼ਣ ਦੇ ਉੱਤੇ ਕੰਮ ਕਰਦਾ, ਜਿਹੜਾ ਆਪਣੀ ਜ਼ਮੀਨ ਦੇ ਉੱਤੇ ਉਸ ਸ਼ਕਰਕੰਦੀ ਦੀ ਪੈਦਾਇਸ਼ ਕਰ ਰਿਹਾ, ਤੁਸੀਂ ਇਹ ਦੇਖ ਲਓ ਕਿ ਉਸ ਦੇ ਪੱਲੇ ਕੀ ਪੈਂਦਾ, 15 ਜਾਂ 20 ਰੁਪਏ। ਅਤੇ ਇਹ ਬੀਬਾ ਜਿਹੜੀ ਹੈ ਸ਼ਕਰਕੰਦੀ ਲਿਆ ਕੇ 280 ਰੁਪਏ ਦਾ ਪ੍ਰੋਫਿਟ ਕਿੰਨੇ ਮਿੰਟਾਂ ਵਿੱਚ ਕੱਢ ਰਹੀ ਹੈ, ਕਿੰਨੇ ਮਿੰਟਾਂ ਵਿੱਚ ਕੱਢ ਰਹੀ ਹੈ? ਮੈਂ ਤੁਹਾਨੂੰ ਦੱਸ ਦਿੱਤਾ, 15 ਮਿੰਟਾਂ ਵਿੱਚ ਉਸਨੇ 20-25 ਜਿਹੜੇ ਸੀਗੇ ਪਲੇਟਾਂ ਬਣਾ ਕੇ ਸ਼ਕਰਕੰਦੀ ਦੀਆਂ ਆਪਣੇ ਗ੍ਰਾਹਕਾਂ ਨੂੰ ਦੇ ਦਿੱਤੀਆਂ, ਲਾਈਨ ਲੱਗੀ ਹੋਈ ਸੀਗੀ। ਤੁਸੀਂ ਇਹ ਦੇਖੋ, ਅਬਾਨੀਆਂ ਅਡਾਨੀਆਂ ਤੋਂ ਵੀ ਉਹ ਬੀਬਾ ਅੱਗੇ ਲੰਘ ਗਈ। 280 ਰੁਪਏ ਦਾ ਕਿਲੋ ਪਿੱਛੇ ਪ੍ਰੋਫਿਟ, ਇਹ ਤੁਹਾਡੇ ਲਈ ਸਵਾਲ ਹੈ। ਇਹ ਜਿਹੜੀ ਹੈ ਮਿਡਲ ਕਲਾਸ ਜਿਹੜੀ ਹੈ, ਜਿਹੜੀ ਉੱਥੇ ਤੁਰ ਫਿਰ ਰਹੀ ਸੀ, ਉਹਨਾਂ ਲਈ ਸਵਾਲ ਹੈ। ਉਹਨਾਂ ਦੀ ਜੇਬ ਵਿੱਚੋਂ ਗਿਆ, ਕਿਸਾਨ ਦੇ ਪੱਲੇ ਫਿਰ ਕੱਖ ਨਹੀਂ ਜੇ ਪਿਆ। ਕੀ ਇਸ ਦੇ ਉੱਤੇ ਜਿਹੜਾ ਅਸਟੇਟ ਆਫਿਸਰ ਚੰਡੀਗੜ੍ਹ ਉਹ ਦੱਸੇਗਾ, ਇਹ ਇਲੀਗਲ ਜਿਹੜੇ ਵੈਂਡਰਸ ਨੇ ਉਹ ਕਿਵੇਂ ਅਤੇ ਕਿਸ ਹਿਸਾਬ ਨਾਲ ਇੰਨਾ ਹਿਊਜ ਪ੍ਰੋਫਿਟ ਕੱਢ ਰਹੇ ਨੇ, ਔਰ ਫਿਰ ਇਹਦੇ ਵਿੱਚ ਹਿੱਸੇਦਾਰੀ ਕਿਹਨੂੰ ਕਿਹਨੂੰ ਹੈ? ਉਹਨੇ ਸਾਫ਼ ਅਤੇ ਸਪੱਸ਼ਟ ਤੌਰ 'ਤੇ ਕਿਹਾ ਸੀ, ਅਸਟੇਟ ਆਫਿਸਰ ਦੇ ਜਿਹੜੇ ਬੰਦੇ ਆਉਂਦੇ ਨੇ ਉਹਨਾਂ ਨੂੰ ਵੀ ਅਸੀਂ ਦੇਣਾ ਹੁੰਦਾ, ਅਤੇ ਪੁਲਿਸ ਵਾਲਿਆਂ ਨੂੰ ਵੀ ਦੇਣਾ ਹੁੰਦਾ। ਜੇ ਇਹ ਗੱਲਾਂ ਆਮ ਲੋਕਾਂ ਦੇ ਵਿੱਚ ਹੁੰਦੀਆਂ ਚੱਲਦੀਆਂ, ਅਤੇ ਫਿਰ ਜਿਹੜੀ ਸਾਡੀ ਐਡਮਿਨਿਸਟ੍ਰੇਸ਼ਨ ਹੈ ਉਹ ਕਿੱਥੇ ਸੁੱਤੀ ਹੋਈ ਹੈ, ਇਹ ਤੁਸੀਂ ਅੰਦਾਜ਼ਾ ਲਾ ਲਓ। ਮਿਡਲ ਕਲਾਸ ਦੀ ਜੇਬ ਦੇ ਵਿੱਚੋਂ ਜਿਹੜੇ 50 ਰੁਪਏ 150 ਗ੍ਰਾਮ ਸ਼ਕਰਕੰਦੀ ਲਈ ਗਏ ਨੇ, ਉਹ ਕਿਸਾਨ ਦੀ ਜੇਬ ਵਿੱਚ ਕਿੰਨੇ ਪਏ ਨੇ? ਕੀ ਇਸ ਹਿਸਾਬ ਨਾਲ ਕਿਸਾਨ ਦੀ 5 ਸਾਲਾਂ ਵਿੱਚ ਜਿਹੜੀ ਹੈ ਆਮਦਨ ਉਹ ਡਬਲ ਹੋ ਜਾਏਗੀ? ਇਹ ਤੁਹਾਡੇ ਲਈ ਇੱਕ ਸਵਾਲ ਹੈ, ਤੁਸੀਂ ਇਸ ਚੀਜ਼ 'ਤੇ ਗੌਰ ਫਰਮਾਇਓ। ਇਹ ਜਿਹੜੀ ਚੀਜ਼ ਹੈ ਕਿਵੇਂ ਅਤੇ ਕਿਸ ਹਿਸਾਬ ਦਾ ਪ੍ਰਚਲਨ ਚੱਲ ਰਿਹਾ ਹੈ? ਜੇ ਅੱਜ ਇਹ ਗੱਲ ਕਹੀ ਜਾਏ ਕਿ ਪਗੜੀ ਸੰਭਾਲ ਜੱਟਾ ਵਾਲਾ ਜਿਹੜਾ ਗਾਣਾ ਹੈ ਉਹ ਬਾਰ ਬਾਰ ਅੱਜ ਇਹ ਦਸਤਕ ਦੇ ਰਿਹਾ, ਦਸਤਕ ਕਿੱਥੇ ਦੇ ਰਿਹਾ? ਦਸਤਕ ਵੀ ਦੇ ਰਿਹਾ ਅਤੇ ਦਸਤਕ ਵੀ ਕਰ ਰਿਹਾ। ਉਹ ਦਸਤਕ ਕਿਹਦੇ 'ਤੇ ਕਰ ਰਿਹਾ? ਐਡਮਿਨਿਸਟ੍ਰੇਸ਼ਨ ਦੇ ਕਾਗਜ਼ਾਂ 'ਤੇ ਕਰ ਰਿਹਾ। ਅਤੇ ਦਸਤਕ ਕਿਹਦੇ ਦੇ ਰਿਹਾ? ਐਡਮਿਨਿਸਟ੍ਰੇਸ਼ਨ ਦੇ ਜਿਹੜੇ ਬੂਹੇ 'ਤੇ, ਜਿਹੜੇ ਰੂਲਿੰਗ ਪਾਰਟੀ ਦੇ ਨੇ ਉਹਨਾਂ 'ਤੇ, ਜਿਹੜੇ ਚੰਡੀਗੜ੍ਹ ਮਿਊਂਸਪਲ ਕਾਰਪੋਰੇਸ਼ਨ ਦੇ ਜਿਹੜੇ ਮਿਊਂਸਪਲ ਕਾਊਂਸਲਰ ਨੇ ਉਹਨਾਂ ਦੇ ਛਾਤੀ ਦੇ ਉੱਤੇ ਜਾ ਕੇ ਦਸਤਕ ਦੇ ਰਿਹਾ ਵੀ ਆਹ ਦੇਖੋ ਕੀ ਹੋ ਰਿਹਾ, ਔਰ ਕਿਸਾਨਾਂ ਦੀ ਲੁੱਟ ਜਿਹੜੀ ਹੈ ਕਿਵੇਂ ਜਿਹੜੀ ਹੈ ਉਹ ਬਰਕਰਾਰ ਹੈ। ਔਰ ਜੇ ਇਹ ਮੋਦੀ ਜੀ ਦਾ ਨਾਅਰਾ ਕਿ 5 ਸਾਲਾਂ ਵਿੱਚ ਇਹ ਆਮਦਨ ਡਬਲ ਹੋਏਗੀ, 5 ਸਾਲਾਂ 'ਚ ਤਾਂ ਕੁਛ ਵੀ ਨਹੀਂ ਹੋਣਾ। ਉਸ ਬੀਬਾ ਨੇ ਘੰਟਿਆਂ ਦੇ ਵਿੱਚ ਆਪਣੇ 70 ਰੁਪਏ ਜਿਹੜੇ ਨੇ 280 ਰੁਪਏ ਦੇ ਪ੍ਰੋਫਿਟ ਵਿੱਚ ਕਨਵਰਟ ਕਰ ਲਏ ਨੇ। ਇਹ ਕੀ ਤੁਹਾਡੇ ਲਈ ਸੋਚਣ ਵਾਲੀ ਗੱਲ ਹੈ ਜਾਂ ਨਹੀਂ? ਮਿਡਲ ਕਲਾਸ ਦੀ ਜੇਬ ਵਿੱਚੋਂ ਜਿਹੜਾ ਗਿਆ ਹੋਇਆ ਪੈਸਾ ਉਹ ਕਿਹਦੀ ਜੇਬ ਵਿੱਚ ਗਿਆ? ਜਿਹੜੇ ਬਿਹਾਰ ਅਤੇ ਯੂਪੀ ਤੋਂ ਆ ਕੇ ਪਈਏ ਜਿਹੜੇ ਡੇਲੀ ਵੇਜਿੰਗ ਕਰ ਰਹੇ ਨੇ ਔਰ ਉਹ ਪੈਸਾ ਕਮਾ ਰਹੇ ਨੇ, ਔਰ ਜੇ ਇਹ ਹਿਸਾਬ ਲਾਇਆ ਜਾਏ ਕਿ ਉਹਨੇ 20 ਕਿਲੋ ਜਾਂ 30 ਕਿਲੋ ਸ਼ਕਰਕੰਦੀ ਜਿਹੜੀ ਹੈ ਕੋਲਿਆਂ 'ਤੇ ਭੁੰਨ ਕੇ ਜਾਂ ਉਹਨੇ ਉਬਾਲ ਕੇ ਜਿਹੜੀ ਰੱਖੀ ਹੋਈ ਹੈ ਉਹਨੇ ਵੇਚ ਦੇਣੀ ਹੈ, ਅਤੇ ਤੁਸੀਂ ਇਹਦੀ ਕੈਲਕੂਲੇਸ਼ਨ ਕਰਕੇ ਹਿਸਾਬ ਲਾ ਲਓ। ਅਤੇ ਫਿਰ ਉਹਨੂੰ ਕੋਈ ਇਨਕਮ ਟੈਕਸ ਨਹੀਂ, ਕੋਈ ਇਨਕਮ ਟੈਕਸ ਦਾ ਨੋਟਿਸ ਨਹੀਂ, ਕੋਈ ਕੁਛ ਨਹੀਂ, ਗੌਰਮੈਂਟ ਦੀਆਂ ਸਬਸਿਡੀਆਂ ਜਿਹੜੀਆਂ ਉਹਦੇ ਲਈ ਨੇ, ਅਤੇ ਹੋਰ ਵੀਕਰ ਸੈਕਸ਼ਨ ਦੇ ਜਿਹੜੇ ਮਕਾਨ ਨੇ ਉਹ ਵੀ ਚੰਡੀਗੜ੍ਹ ਹਾਊਸਿੰਗ ਬੋਰਡ ਇਹਨਾਂ ਲੋਕਾਂ ਨੂੰ ਹੀ ਦਿੰਦਾ, ਜਿਹੜੇ ਕਿਰਤੀ ਕਿਸਾਨ ਨੇ ਉਹਨਾਂ ਲਈ ਨਹੀਂ ਹੈ।
ਇਹ ਕਿਰਤੀ ਕਿਸਾਨਾਂ ਲਈ ਵੀ ਮੇਰੀ ਇਹ ਵੀਡੀਓ ਦਸਤਕ ਹੈ, ਕਿਸਾਨਾਂ ਲਈ ਵੀ ਦਸਤਕ ਹੈ। ਅਤੇ ਮੈਂ ਇਹ ਜਿਹੜੀ ਹੈ ਸਰਕਾਰ ਜੀ ਨੂੰ ਵੀ ਬੇਨਤੀ ਕਰਦਾ ਕਿ ਸਰਕਾਰ ਜੀ ਤੁਸੀਂ ਇਸ ਦੇ ਉੱਤੇ ਗੌਰ ਫਰਮਾ ਕੇ ਥੋੜ੍ਹਾ ਜਿਹਾ ਜਿਹੜਾ ਇੱਕ ਪ੍ਰਚਲਨ ਹੈ ਕਿ ਜਿਹੜੀ ਜੱਟ ਦੀ ਪਗੜੀ ਹੈ ਉਸ ਨੂੰ ਲਾਜ ਨਾ ਲੱਗਣ ਦਿਓ। ਮੇਰੀ ਇਹ ਹੱਥ ਜੋੜ ਕੇ ਬੇਨਤੀ ਹੈ, ਇਹ ਮੇਰਾ ਹੱਕ ਵੀ ਹੈ ਕਹਿਣਾ, ਅਤੇ ਇਹਦੇ ਉੱਤੇ ਜਿਹੜੀ ਹੈ ਚਾਰਾਜੋਈ ਕਰਨੀ ਹੈ, ਉਹ ਤੁਹਾਡਾ ਵੀ ਹੱਕ ਹੈ, ਹਰ ਭਾਰਤੀ ਨਾਗਰਿਕ ਦਾ ਹੱਕ ਹੈ। ਜੇ ਇਸ ਚੀਜ਼ ਨੂੰ ਅਸੀਂ ਥੋੜ੍ਹਾ ਜਿਹਾ ਹਿਸਾਬ ਨਾਲ ਲਾ ਲਾਂਗੇ ਕਿ ਮਿਡਲ ਕਲਾਸ ਦੀ ਜਿਹੜੀ ਪੋਕਿਟ ਹੈ ਉਹਦੇ ਵਿੱਚੋਂ ਤਾਂ ਪੈਸਾ ਗਿਆ, ਲੇਕਿਨ ਉਹ ਗਿਆ ਕਿੱਥੇ ਹੈ ਅਤੇ ਕਿਵੇਂ ਅਤੇ ਕਿਸ ਹਿਸਾਬ ਨਾਲ ਇਹਨਾਂ ਦੀਆਂ ਜਾਇਦਾਦਾਂ ਬਣ ਗਈਆਂ। ਕਦੀ ਕਿਸੇ ਨੇ ਇਹ ਨਹੀਂ ਸੋਚਿਆ ਕਿ ਗੋਲਗੱਪਿਆਂ ਦੀ ਰੇਹੜੀ ਵਾਲਾ ਜਿਹੜਾ ਉਹ ਕਿੰਨਾ ਪ੍ਰੋਫਿਟ ਕੱਢਦਾ ਔਰ ਉਹਨਾਂ ਦੀ ਕਿੰਨੀ ਜਾਇਦਾਦ ਬਣੀ ਹੋਈ ਹੈ। ਜੇ ਇਹ ਅੰਕੜੇ ਮੇਰੇ ਵਰਗੇ ਇੱਕ ਆਮ ਨਾਗਰਿਕ ਕੋਲ ਨੇ, ਭਾਰਤ ਦੇ ਨਾਗਰਿਕ ਕੋਲ ਨੇ, ਤਾਂ ਫਿਰ ਜਿਹੜੇ ਭਾਰਤ ਦੇ ਨਾਗਰਿਕਾਂ ਦੀ ਜਿਹੜੀ ਦਿੱਤੀ ਹੋਈ ਟੈਕਸ ਪੇਮੈਂਟ ਹੈ ਉਹਦੇ ਵਿੱਚੋਂ ਉਹ ਨੌਕਰੀਆਂ ਕਰਦੇ ਨੇ, ਤਨਖਾਹਾਂ ਲੈਂਦੇ ਨੇ, ਫਿਰ ਉਹ ਇਹਦੇ ਉੱਤੇ ਜਿਹੜੀ ਹੈ ਸਹੀ ਤੌਰ 'ਤੇ ਕੌਂਸਟੀਟਿਊਸ਼ਨ ਦਾ ਪ੍ਰਚਲਨ ਕਿਉਂ ਨਹੀਂ ਕਰਦੇ, ਕਿਉਂ ਉਹ ਕਿਸ ਹਿਸਾਬ ਨਾਲ ਇਸ ਦੇ ਉੱਤੇ ਜਿਹੜਾ ਸਬਸਿਡੀਆਂ ਨੂੰ ਇਹਨਾਂ ਲੋਕਾਂ ਨੂੰ ਹੀ ਦਿੰਦੇ ਨੇ ਜਿਹੜੇ ਯੂਪੀ ਬਿਹਾਰ ਤੋਂ ਆਏ ਨੇ, ਉੱਥੇ ਵੀ ਜਾਇਦਾਦਾਂ ਬਣਾਉਂਦੇ ਨੇ, ਇੱਥੇ ਵੀ ਚੰਡੀਗੜ੍ਹ 'ਚ ਵੀ ਜਾਇਦਾਦਾਂ ਬਣਾ ਗਏ ਨੇ ਅਤੇ ਪੰਜਾਬ ਦੇ ਹੋਰਨਾਂ ਏਰੀਏ ਵਿੱਚ ਵੀ ਜਾਇਦਾਦਾਂ ਬਣਾ ਗਏ ਨੇ। ਇਹ ਮੇਰੀ ਬੇਨਤੀ ਜਿਹੜੀ ਹੈ ਚੰਡੀਗੜ੍ਹ ਤੋਂ ਸ਼ੁਰੂ ਹੋ ਕੇ ਪੰਜਾਬ ਅਤੇ ਹਰਿਆਣਾ ਦੇ ਜਿਹੜੀਆਂ ਸਰਕਾਰਾਂ ਨੇ ਉਹਨਾਂ ਤੱਕ ਵੀ ਇਹ ਜਾਂਦੀ ਹੈ ਕਿ ਇਹਨਾਂ ਨੂੰ ਜਿਹੜੀਆਂ ਵੀਕਰ ਸੈਕਸ਼ਨ ਦੇ ਥੱਲੇ ਜੋ ਸਹੂਲਤਾਂ ਦਿੰਦੇ ਹੋ ਤੁਸੀਂ ਟੈਕਸਪੇਅਰ ਦੀ ਕੋਸਟ ਦੇ ਉੱਤੇ ਦਿੰਦੇ ਹੋ, ਮਿਡਲ ਸ਼੍ਰੇਣੀ ਦੇ ਜਿਹੜੇ ਆ ਕੋਸਟ ਦੇ ਉੱਤੇ ਦਿੰਦੇ ਹੋ, ਮਿਡਲ ਸ਼੍ਰੇਣੀ ਦਾ ਜਿਹੜਾ ਖਿਲਵਾੜ ਹੋ ਰਿਹਾ ਉਸ ਨੂੰ ਇਹ ਸਾਂਭਣ ਲਈ ਕੋਈ ਨੱਥ ਪਏਗੀ ਜਾਂ ਨਹੀਂ ਪਏਗੀ, ਇਹ ਧਿਆਨ ਗੋਚਰੇ ਗੱਲ ਹੈ। ਮੁੱਖ ਮੰਤਰੀ ਮਨੋਹਰ ਲਾਲ ਖੱਟਰ ਜੀ ਹਰਿਆਣਾ ਲਈ ਅਤੇ CM ਚਰਨਜੀਤ ਸਿੰਘ ਚੰਨੀ ਪੰਜਾਬ ਵਾਸਤੇ ਅਤੇ ਐਡਵਾਈਜ਼ਰ ਜਿਹੜੇ ਨੇ ਚੰਡੀਗੜ੍ਹ ਦੇ, ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਗਵਰਨਰ ਆਫ ਪੰਜਾਬ, ਉਹਨਾਂ ਦੇ ਧਿਆਨ ਹਿੱਤਾ ਇਹ ਮੇਰੀ ਗੱਲ ਜਿਹੜੀ ਹੈ ਸਾਰਿਆਂ ਤੱਕ ਪਹੁੰਚਾ ਦਿਓ, ਹਰ ਇੱਕ ਦੇ ਹੱਕ ਜਿਹੜੇ ਨੇ ਬਰਾਬਰ ਕਰ ਦਿਓ, ਇਸ ਚੀਜ਼ ਨੂੰ ਇੱਕ ਐਸਾ ਇਨਸ਼ੋਰ ਕਰ ਦਿਓ ਕਿ ਹਰ ਇੱਕ ਨੂੰ ਜਿਹੜੇ ਆ ਉਹਦੇ ਹੱਕ ਮਿਲਣ। ਹਰ ਇੱਕ ਬੰਦਾ ਸ਼ਾਹ ਦੁਨੀਆ ਦਾ, ਹਰ ਇੱਕ ਤੀਵੀਂ ਰਾਣੀ, ਟੁੱਟ ਜਾਵਨ ਕੈਦਾਂ ਹੱਦਬੰਦੀਆਂ, ਵੰਡ ਨਾ ਰਹੇ ਕਾਨੀ। ਗੱਲ ਇੰਨੀ ਹੋਈ, ਜ਼ਿਆਦਾ ਨਹੀਂ। ਕਿਸਾਨ ਵੀਰਾਂ ਦੀ ਖਾਤਰ ਅੱਜ ਇਹ ਵੀਡੀਓ ਜਿਹੜੀ ਹੈ ਜਾਰੀ ਕੀਤੀ ਗਈ ਹੈ। ਧੰਨਵਾਦ।